ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਸਾਡੇ ਨਿੱਜੀ ਬੰਦੇ ਰਿਸ਼ਤੇਦਾਰ मतलब ਭਰਾ कह लो कोई भी कह लो, खास गंगानगर खोसे वाले पिंड तो जगदीप जी और विशाल जी सिटी सुधा काम कराने वास्ते पहुंचे है। ਤੁਹਾਨੂੰ ਬਾਈ ਆਪਣੇ ਬਾਰੇ ਪਤਾ ਕਿਵੇਂ ਲੱਗਿਆ? ਆਪਾਂ ਭਾਈ ਸਾਹਿਬ ਆਪਣਾ ਵੀਡੀਓ ਦੇਖੀ ਤੁਹਾਡੀ, ਠੀਕ ਹੈ ਜੀ, ਤੇ ਲੋਕਾਂ ਦੇ ਕਮੈਂਟ ਦੇਖੇ ਸੁਣੇ, ਬਹੁਤ ਵਧੀਆ ਕੰਮ ਲੱਗਿਆ। ਠੀਕ ਹੈ ਜੀ, ਤੇ ਰਿਸ਼ਤੇਦਾਰ ਤਾਂ ਹੈਗੇ ਹੀ ਹੋ, ਤੁਸੀਂ ਲੈ ਕੇ ਆਏ ਤਾਂ ਬਿਲਕੁਲ ਜੀ ਬਿਲकुल। ਤੇ ਆਪਣੇ ਬਾਰੇ ਕੀ ਕਹਿਣਾ ਚਾਹੋਗੇ ਬਾਈ ਵਿਸ਼ਾਲ ਜੀ? बस वीर जी तेरा नेचर बहुत वधिया लगे सानू, ठीक है। ते असि फेसबुक ते मैं वीडियो देखदे हुन्ना तोडी, ठीक है जी। ते कमेंट भी बहुत वधिया आए सी तोडे, स्पेशल आए सी उथों चल कर मैं के भरा कोले चलिए, ते तुसी निजी बंदे हो। एने भाई ਇਹਨਾਂ ਦਾ ਆਪਾਂ ਕੰਮ ਕਰਕੇ ਜਾਵਾਂਗੇ, ਉੱਗਰ ਫਿਰ ਹਾਫ ਇੰਜਨ ਕਰਕੇ ਦੇਣਾ ਹੈ ਤੇ ਮੋਟਰਸਾਈਕਲ ਜਾਣਾ ਆਪਦੇ ਘਰੇ ਹੈ, ਸਭ ਲੋਕ ਓਕੇ ਕੰਮ ਕਰਕੇ ਦੇਵਾਂਗੇ, ਫਿਰ ਆਣਾ ਦੂਜੀ ਯੂਨਿਟ ਤੇ ਗੱਲ ਕਰਾਂਗੇ। ਬਈ ਸਤਿ ਸ਼੍ਰੀ ਅਕਾਲ।